शिवकुमार बटाल्वी पंजाबी साहित्य ਦਾ ਇੱਕ ਇਹੋ ਜਿਹਾ ਨਾਮ ਜਿਸਨੇ ਗਮ ਅਤੇ ਬਿਰਹਾ ਨੂੰ ਕੁਝ ਇਸ ਤਰ੍ਹਾਂ ਲਿਖਤਾਂ ਵਿੱਚ ਬਰੋਇਆ ਕਿ ਉਹ ਹੀ ਲਿਖਤਾਂ ਅਜ ਉਸ ਨੂੰ ਅਮਰ ਕਰ ਗਈਆਂ ਨੇ 20 ਜੁਲਾਈ 1936 ਨੂੰ ਪੰਜਾਬ ਦੇ 12 ਪਿੰਡ ਵਿੱਚ ਸ਼ਿਰਵ ਦਾ ਜਨਮ ਹੋਇਆ ਸੀ ਤੇ 6 ਮਈ 1973 ਨੂੰ ਸਿਰਫ 36 ਸਾਲ ਜੋ ਕੇ ਸ਼ਿਵ ਇਸ ਦੁਨੀਆ ਤੋਂ ਚਲਾ ਗਿਆ ਸ਼ਾਇਦ ਇਹ ਗੱਲ ਸ਼ਿਵ ਵਸਤੇ ਹੀ ਕਹੀ ਗਈ ਸੀ ਕੀ ਜ਼ਿੰਦਗੀ ਲੰਬੀ ਨਹੀਂ ਵੱਡੀ ਹੋਣੀ ਚਾਹੀਦੀ ਹੈ ਜਵਾਨੀ ਵਿੱਚ ਮਰ ਜਾਣ ਦੀ ਚਾਹਤ ਉਸਨੇ ਕਈ ਕਵਿਤਾਵਾਂ ਵਿੱਚ ਜ਼ਾਹਿਰ ਕੀਤੀ ਸੀ ਕਹਿੰਦਾ ਸੀ ਅਸਾਂ ਤਾਂ ਜੋ ਬਣ ਰੁੱਤੇ ਮਰਨਾ ਮੁੜ ਜਾਣਾ ਸਭ ਪਰੇ ਪરાਏ ਹਿਜਰ ਤੇਰੇ ਦੀ ਕਰ ਪਰ ਕਰਮਾ ਅਸਾਂ ਤਾਂ ਜੋ ਬਣ ਰੁੱਤੇ ਮਰਨਾ ਜੋ ਬਣ ਰੁੱਤੇ ਜੋ ਵੀ ਮਰਦਾ ਫੁੱਲ ਬਣੇ ਜਾ ਤਾਰਾ ਜੋ ਬਣ ਰੁੱਤੇ ਆਸ਼ਿਕ ਮਰਦੇ ਜਾ ਕੋਈ ਕਰਮਾ ਵਾਲਾ 1968 ਵਿੱਚ ਬਿਰਹਾ ਦਾਇ ਸੁਲਤਾਨ ਸਾਹਿਤ ਅਕੈडमी ਪਾਉਣ ਵਾਲਾ ਸਭ ਤੋਂ ਕਾਟੂ ਮਰਦਾ ਸਾਹਿਤਕਾਰ ਬਣ ਗਿਆ ਇਸ ਅਵਾਰਡ ਨਾਲ ਉਸ ਨੂੰ ਉਸਦੀ ਲਿਖਤ ਲੂਣਾ ਨਹੀਂ ਨਵਾਜ਼ਿਆ ਗਿਆ ਸੀ ਉਸ ਦੀਆਂ ਕਵਿਤਾਵਾਂ ਨੂੰ ਜਗਜੀਤ ਸਿੰਘ ਨਸਰਫਤ ਅਲੀ ਖਾਨ ਸਾਹਿਬ ਹੰਸਰਾ ਝੰਸ ਤੋਂ ਲੈ ਕੇ ਮਹਿੰਦਰ ਕਪੂਰ ਤੱਕ ਹਰ ਕਿਸੇ ਨੇ ਗੀਤਾਂ ਵਿੱਚ ਟਾਲ ਕੇ ਰੰਗ ਚੜਾਇਆ ਅਜ ਤੱਕ ਵੀ ਉਸ ਦੀਆਂ ਕਵਿਤਾਵਾਂ ਹਿੰਦੀ ਅਤੇ ਪੰਜਾਬੀ ਫਿਲਮਾਂ ਵਿੱਚ ਇਸਤੇਮਾਲ ਕੀਤੀਆਂ ਜਾਂਦੀਆਂ ਨੇ ਜਦ ਵੀ ਸ਼ਿਵਨੂ ਉਸਦੀਆਂ ਕਵਿਤਾਵਾਂ ਲਿਖਣ ਦੀ ਪ੍ਰੇਰਣਾ ਪੁੱਛੀ ਜਾਂਦੀ ਤਾਂ ਉਹ ਹੱਸ ਕੇ ਸਵਾਲ ਹੀ पलट ਦਿੰਦਾ ਸੀ ਸ਼ਿਵ ਕੁਮਾਰ ਦਾ ਕਹਿਣਾ ਸੀ ਕਿ ਉਹ ਇੱਕ ਮੁਕੰਮਲ ਤਸਵੀਰ ਨਹੀਂ ਬਣਾ ਪਾਇਆ ਜਿਸ ਨਾਲ ਉਹ ਮੁਹੱਬਤ ਕਰ ਸਕੇ ਸ਼ਿਵ ਨੇ ਗਮ ਅਤੇ ਬਿਰਹਾ ਤੇ ਸਿਰਫ ਕਵਿਤਾਵਾਂ ਹੀ ਨਹੀਂ ਲਿਖੀਆਂ ਉਹ ਜਿਉਇਆ ਹੈ ਤੜਫਿਆ ਇਸ ਦਰਦ ਨਾਲ ਉਸ ਨੂੰ ਤਾਂ ਰੋਤਾਂ ਵਿਧਵਾ ਤੇ ਚੰਨ ਹੰਸ ਲੱਗਦਾ ਸੀ ਸ਼ਿਵ ਨੇ ਕੁਦਰਤੀ ਬਣਾਈ ਚਾਹੇ ਮੂਕ ਚਾਹੇ ਬੋਲਣ ਵਾਲੀ ਹਰ ਚੀਜ਼ ਨਾਲ ਪਿਆਰ ਕੀਤਾ ਉਹ ਤਾਂ ਰੁੱਖਾਂ ਲਈ ਵੀ ਕਹਿੰਦਾ ਸੀ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ ਕੁਝ ਰੁੱਖ ਲੱਗਦੇ ਮਾਵਾ ਕੁਝ ਰੁੱਖ ਨੂੰ ਆ ਧੀਆ ਲੱਗਦੇ ਕੁਝ ਰੁੱਖ ਬਾਗ ਭਰਾਵਾ ਕੁਜਰੁਖ ਮੇਰੇ ਬਾਬੇ ਵਾਕਣ ਪੁੱਤਰ ਟਾਵਾ ਟਾਵਾ ਕੁਜਰੁਖ ਮੇਰੀ ਦਾਦੀ ਵਰਗੇ ਚੂਰੀ ਪਾਵਣ ਕਾਵਾ ਕੁਜਰੁਖ ਯਾਰਾਂ ਵਰਗੇ ਲੱਗਦੇ ਚੁੰਮਾਂ ਤੇ ਗੱਲ ਲਾਵਾਂ ਇੱਕ ਮੇਰੀ ਮਹਿਬੂਬਾ ਵਰਗਾ ਮਿੱਠਾ ਅਤੇ ਦੁਖਾਵਾ Shiv ne hazaraa geet likhe hone par shifta apne aap vich ik geet si ਇਕ ਇਹੋ ਜਿਹਾ ਗੀਤ ਜਿਸ ਦੀ ਧੁਨ ਹਰ ਉਹ ਵਾਦੀ ਹਰ ਘਾਟੀ ਹਰ ਸ਼ਹਿਰ ਹਰ ਰੁੱਖ ਤੇ ਹਰ ਉਤਾਰਾ ਗੁੰਗੁਣਾਉਂਦਾ ਹੈ ਜਿਸ ਤੇ ਉਸਨੇ ਗੀਤ ਲਿਖਿਆ ਸੀ